आओ गुरु की साजी नवाजी। गुरु रूप गुरु सवारी साध संगत चारे पाटां दे मालक कुल जहान दे मालक वाली कुल आलम गुरु गरीब नवाज पातशाह गुरु ग्रंथ साहिब दी बड़ी अपार बख्शिश बड़ी अपार रहमत बड़ी अपार नियामत होई है। संध्या दी हाजरी दे विच आप बड़े भागां वाली संगत दा चलिया होया एक एक कदम दीन दुनिया दे मालक पातशाह लिखे लाओ आप दीयां मनोकामनावां मनोभावनावां आप दीयां अरजोईयां आप दीयां अरदासां सच्चे पातशाह पूर्ण कर। आओ गुरु गुरु सवारी साध संगत जी मना नूं एकागर करिए सावधान होकर बैठिए रसना नूं पवित्र करिए गज के आखिए सतनाम श्री वाहिगुरु। गुरु नानक देव साहिब पातशाह जपजी साहिब दे विच अंतलियां पौड़ियां दे विच 38वीं पौड़ी दे विच नदर दा जिक्र करते हैं। नदर की हुंदी है नदर किवें हुंदी है ते नदर किन्ने प्रकार दी है नदर दा भाव गुरु रूप गुरु सवारी साध संगत जी तुहाडे ते उस अकाल पुरख दी नजर पै जाणी गज के आखो सतनाम वाहिगुरु। दो तरह की नदर होंदी है एक नदर जिहड़ी सहिबे पातशाह लोक ते परलोक तुहाडा सवार दिंदे हन एक नदर उह होंदी है नदर पट्ठी जे करे सुल्ताना काहो जे साहब की नजर पुठी हो जाए तो फिर बड़े बड़े बादशाह तो घा चवा दिता है गज के आखो सतनाम। दो तरह की नजर हम पातशाह धन गुरु नानक देव साहब दीन दुनिया के मालक कलयुग के महान सहस बेता कलयुग के महान अवतार कलयुग की महान जोत आप नारायण कलाधार जग मह परवरियो परमात्मा निर्गुण स्वरूप है ते धन गुरु नानक देव सरसन स्वरूप ने गज के आखो सतनाम। जोत क्यों है मूर्त दो दो हो सकती है बेशक हुण पातशाह पहले बंद विच फरमा रहे ने कहिंदे जत पाहारा धीरज सुनिया जत दा भाव अपने शरीर इंद्रियां दे उपर काबू जति जिहनूं आपां कहिंदे ने पाहारा दा भाव आ सुनियारी दी दुकान जिथे सोना तैयार कीता जांदा है कहिंदे जत रूप दुकान होवे ते धीरज कहिंदे होवे सुनियारी गज के आखो सतनाम। उदाहरण दित्ती है धन गुरु नानक पातशाह फिर अगे की कहिंदे कहिंदे अहरन मत वेद हुण मत दा भाव है अकल सोझी बुद्धि कहिंदे मनुख दी अपनी मत अहरन होवे भाव हथियार दा भाव है इत्थे हथौड़ा रखदा अहरन मत वेद हथियार कहिंदे अपनी मत उत्ते ज्ञान दा हथौड़ा मारना है गज के आखो सतनाम। अपनी मत उत्ते ज्ञान दा हथौड़ा एक गुरु सवारी साध संगत जी आपां रोज सरवण करदे आ जिन्ना समा तुहाडी गुरबाणी की सुधाई नहीं होवेगी ना गुरबाणी के अर्थ सही नहीं होंगे गुरबाणी की अपनी ग्रैमर गुरबाणी का अपना व्याकरण गुरबाणी की अपनी लिपि है ते धन श्री गुरु ग्रंथ साहिब 15 भाषावां दे विच हन गज के आखो सतनाम 15 भाषावां ने धन श्री गुरु ग्रंथ साहिब दे विच 31 राग ने 31 प्रकार ने संसार दे समस्त विषय इस दे विच ने संसार दे समस्त प्रश्न तुहाडे उत्तर इस दे विच ने गुरबाणी दी कल्ली कल्ली तुक सवाल है ते गुरबाणी दी कल्ली कल्ली तुक जवाब है। जे तुसीं गुरु समझ के गल्लां करोगे तो तुहानूं साहिब उत्तर देणगे
ये सच है। जिस तरह दुनियादी विद्या नाल किन्ने साल पढ़ाई करनी पैंदी मनुख नूं, अभ्यास करना पैंदा है, उसी तरह अध्यात्मक विद्या ओह तों वी उच्ची है गजकिया को सतनाम, क्योंकि इहदे विच गूढ़ हिरदे दी डूंघाई मापी जांदी है। और गुरु पुरुष वरी साध संगत जी, तुहानूं जाण के हैरानी होवेगी, 10 प्रकार की गौड़ी है। गौड़ी एक राग है जिहड़ा धन गुरु ग्रंथ साहिब दे विच तीजे नंबर ते दर्ज है गजकिया को सतनाम। हुण गौड़ी 10 प्रकार की है, किहड़ी किहड़ी है? गौड़ी माझ, गौड़ी दक्खणी, गौड़ी मालवा, जिहड़े जिहड़े खेतरां दे विच गुरु नानक देव साहिब पातशाह गए ने, होर गुरु गए ने, उत्थों उत्थों दे उसे उसे खेतरां दे राग भी उसे पातशाह ने उच्चारण कीते ने गजकिया को सतनाम। हुण जे गौड़ी मालवा है तां मालवे दे खेतर दी है, ते जे गौड़ी दक्खणी है तां दक्खण दे खेतर दी है, ते गौड़ी पूर्वी है ते पूर्व दे खेतर दी है। 10 प्रकार दी गौड़ी है। सहिबे पातशाह धन गुरु नानक देव साहिब ने इसे करके कलयुग के महान साइंसविता कहा जाता है गजकिया को सतनाम। महज कले अवतार नहीं हैं, उस साइंसवान गजकिया को सतनाम। श्री वाहिगुरु। हुण पातशाह कहिंदे मनुख दी अपनी मत, अपनी मत दे उपर कहिंदे ज्ञान दा हथौड़ा मारना। फिर अगे पातशाह कहिंदे भाउ खलां अगन तप, भाउ दा भाव अकाल पुरख दे डर दे विच रहना, अकाल पुरख दी रजा दे विच रहना, अकाल पुरख दे पाणी दे विच रहना, खलां दा भाव है धौंकी जिहदे नाल सुनियारा जदों सोना तैयार करदा है फूक मार के अग पकाउंदा है उहनूं खलां कहिंदे हन गजकिया को सतनाम। हुण पातशाह कहिंदे अकाल पुरख दा डर होवे ते काल कमाई दी अग होवे गजकिया को सतनाम। भांडा पाओ अमृत तित तार, सच्चे पातशाह कहिंदे प्रेम अकाल पुरख दा अमृत करन वाला नाम, प्रेम कठाली होवे कहिंदे उस भांडे विच अकाल पुरख दा अमृत उहदे विच गलाब कहिंदे गज गया उस, जिवें सोना गाल दे उवें कहिंदे नाम उसे तरह। बड़ी सुंदर धारणा ने पातशाह। हुण अंतली तुक दे विच की कहिंदे, घड़ी है शब्द सच्ची टकसाल, टकसाल कहिड़ी हुंदी है? जिथे सिक्के घड़े जांदे, जज जिथे विद्यार्थी तैयार कीते जांदे हन, स्कूल दा नाम भी पाठशाला भी कह सकते, टकसाल भी कह सकते, विद्यालय भी कह सकते हैं, पर खासकर जिथे सिक्के घड़े जांदे हन उह टकसाल कहा जांदा है गजकिया को सतनाम। ते सच्चे पातशाह धन गुरु गोबिंद सिंह पातशाह महाराज ने दो टकसालां साजियां सन, एक भाई मणि सिंह टकसाल, एक बाबा दीप सिंह टकसाल, दोवें उच्च दर्जे के महान विद्वान ज्ञानी ते दोने महान शहीद गजकिया को सतनाम। इधर बाबा दीप सिंह जी भी उच्च दर्जे दे ते उधरों भाई मणि सिंह जी भी उच्च दर्जे दे ते दोने कलम ते दोने शस्त्र दे धरी वार वार गुरु ग्रंथ साहिब की हजूरी दे विच सरवण करदी आ। सिख शस्त्र का भी धनी होना चाहिए ते सिख शास्त्र का भी धनी होना चाहिए गजकिया को सतनाम। कला शस्त्र वो नहीं कम आवेगा ते कला ज्ञान भी कम नहीं आवेगा। ਜਿਵੇਂ ਸਾਹਿਬੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸੰਤ ਸਿਪਾਹੀ ਦਾ ਦਰਜਾ ਦਿੱਤਾ ਗਿਆ ਹੈ, ਕਿਉਂਕਿ ਪਾਤਸ਼ਾਹ ਕਲਮ ਦੇ ਵੀ ਧਨੀ ਸਨ। ਕਈ ਦੇ ਬੰਦੇ ਕੋਈ 14 ਕਲਾ ਸੰਪੂਰਨ ਹੋ ਸਕਦਾ ਹੈ, ਕੋਈ 21 ਕਲਾ, ਕੋਈ 16 ਕਲਾ, ਪਰ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਸੰਪੂਰਨ ਕਲਾ, ਸੰਪੂਰਨ ਹੀ ਸੰਪੂਰਨ ਸੰਤ ਗਜਕਿਆ ਕੋ ਸਤਨਾਮ। ਹੁਣ ਪਾਤਸ਼ਾਹ ਕਹਿੰਦੇ ਇਹੋ ਜੀ ਸੱਚੀ ਟਕਸਾਲ ਹੋਵੇ ਕਹਿੰਦੇ ਜਿੱਥੇ ਸ਼ਬਦ ਘੜਿਆ ਜਾਂਦਾ ਹੋਵੇ ਗਜਕਿਆ ਕੋ ਸਤਨਾਮ।
ਉਹਨੂੰ ਅਸੀਂ ਘਰ ਵੀ ਬਣਾ ਸਕਦੇ ਹਾਂ, ਘਰ ਵੀ ਸਾਡਾ ਟਕਸਾਲ ਬਣ ਸਕਦਾ ਹੈ। ਗੁਰਦੁਆਰੇ ਦੇ ਵਿੱਚ ਵੀ ਆ ਕੇ ਗੁਰਦੁਆਰੇ ਹੋਏ ਸੋਚੀ ਪਾਏ ਗੁਰੂ ਰੂਪ ਗੁਰੂ ਸਵਾਰੀ ਸਾਹਿਬ। ਸਾਡੇ ਤੇ ਡਿਪੈਂਡ ਹੈ, ਅਸੀਂ ਗਿਆਨ ਅਬਜ਼ਰਵ ਕਰਨਾ ਹੈ, ਗਿਆਨ ਹਿਰਦੇ ਵਿੱਚ ਵਸਾਉਣਾ ਹੈ। ਉਹ ਚਾਹੇ ਘਰ ਬੈਠੇ ਅਸੀਂ ਟੀਵੀ ਦੇ ਉੱਪਰ ਹੀ ਕਥਾ ਸੁਣ ਕੇ ਵਸਾ ਸਕਦੇ ਹਾਂ। ਤੇ ਸਾਹਿਬੀ ਪਾਤਸ਼ਾਹ ਦੇ ਦੁਨੀਆਂ ਦੇ ਬਾਲਕ ਧੰਨ ਗੁਰੂ ਰੀ ਨਿਵਾਜ ਪਾਤਸ਼ਾਹ ਬਾਣੀ ਕੇ ਬੋਹੇ ਧੰਨ ਗੁਰੂ ਗ੍ਰੰਥ ਸਾਹਿਬ ਇਹ ਸਾਡੀ ਝੋਲੀ ਦੇ ਵਿੱਚ ਪਾਉਂਦੇ ਹਨ। ਕਲਯੁਗ ਦੇ ਵਿੱਚ ਮਹਾਨ ਤੋਹਫਾ ਸਾਡੇ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਬਖਸ਼ਿਆ ਏ ਬਾਣੀ। ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਰ ਗਤੀ। ਕੱਲੀ ਗਤੀ ਨਹੀਂ ਮਿਲਦੀ, ਪਰਮਰ ਗਤੀ ਗਜ ਗਿਆ ਕੋ ਸਤਨਾਮ। ਨਦਰ ਗੁਰੂ ਸਵਾਰੀ ਸਾਹਿਬ ਸੰਗਤ ਦੀ ਕਿਰਪਾ ਤੋਂ ਬਿਨਾਂ ਨਦਰ ਨਹੀਂ ਹੁੰਦੀ, ਕਿਰਪਾ ਤੋਂ ਬਿਨਾਂ ਭਗਤੀ ਨਹੀਂ ਹੁੰਦੀ, ਕਿਰਪਾ ਤੋਂ ਬਿਨਾਂ ਸੇਵਾ ਨਹੀਂ ਹੁੰਦੀ, ਤੇ ਕਿਰਪਾ ਤੋਂ ਬਿਨਾਂ ਨਿਤਨੇਮ ਵੀ ਨਹੀਂ ਹੁੰਦਾ ਗਜ ਗਿਆ ਕੋ ਸਤਨਾਮ। ਹਮੇ ਐਸਾ ਰੋਗ ਹੈ ਜੇ ਮਨੁੱਖ ਚਾਰ ਦਿਨ ਨਿਤਨੇਮ ਕਰ ਲਵੇ ਤੇ ਪੰਜਵੇਂ ਦਿਨ ਇਹ ਕਹਿ ਦੇਵੇ ਮੇਰੇ ਵਰਗਾ ਕੋਈ ਨਿਤਨੇਮ ਹੀ ਨਹੀਂ, ਤੇ ਛੇਵੇਂ ਦਿਨ ਫਿਰ ਉਹ ਉੱਠਿਆ ਨਹੀਂ ਜਾਂਦਾ ਗਜ ਗਿਆ ਕੋ ਸਤਨਾਮ। ਕਲਯੁਗ ਦਾ ਪਸਾਰਾ ਹੀ ਇੰਨਾ ਭਿਆਨਕ ਹੈ। ਕਲਯੁਗ ਰਥ ਅਗਨਕਾ ਕੂੜ ਅੱਗੇ ਰਥਵਾ। ਜਿਹੜਾ ਕਲਯੁਗ ਦਾ ਰਥ ਅਗਨ ਦਾ ਬੜਾ ਭਿਆਨਕ ਹੈ। ਔਰ ਗੁਰੂ ਰੂਪ ਗੁਰੂ ਸਵਾਰੀ ਸਾਹਿਬ ਸੰਗਤ ਜੀ ਕਹਿੰਦੇ ਇਹੋ ਜਿਹੀ ਸੱਚੀ ਟਕਸਾਲ ਹੋਵੇ ਜਿੱਥੇ ਸਹਿਬੇ ਦੀਨ ਦੁਨੀਆਂ ਦੇ ਮਾਲਕ ਉਸ ਅਕਾਲ ਪੁਰਖ ਦੇ ਸ਼ਬਦ ਨੂੰ ਘੜਿਆ ਜਾਵੇ। ਫਿਰ ਕੀ ਕਹਿੰਦੇ ਜਿਨ ਕੋ ਨਦਰ ਕਰਮ ਤਿੰਨ ਕਾਰ। ਸੱਚੇ ਪਾਤਸ਼ਾਹ ਇਹ ਕਾਰ ਉਹਨਾਂ ਮਨੁੱਖਾਂ ਦੀ ਹੈ, ਇਹ ਕਿਰਤ ਉਹਨਾਂ ਮਨੁੱਖਾਂ ਦੀ ਹੈ ਜਿਨ੍ਹਾਂ ਉੱਤੇ ਮਿਹਰ ਦੀ ਨਜ਼ਰ ਹੋ ਜਾਂਦੀ ਹੈ ਗਜ ਗਿਆ ਕੋ ਸਤਨਾਮ। ਉਹੀ ਘੜ ਸਕਦੇ ਨੇ ਸ਼ਬਦ ਸ਼ਬਦ ਨੂੰ ਉਹੀ ਘੜ ਸਕਦੇ ਨੇ, ਸ਼ਬਦ ਨੂੰ ਆਪਣੇ ਹਿਰਦੇ 'ਚ ਉਹੀ ਵਸਾ ਸਕਦੇ ਨੇ, ਅਤੇ ਸ਼ਬਦ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਵੀ ਉਹੀ ਕਰ ਸਕਦੇ ਨੇ ਗਜ ਗਿਆ ਕੋ ਸਤਨਾਮ। ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਇੱਕ ਪਾਸੇ ਮਹਾਰਾਜ ਕਹਿੰਦੇ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ। ਸ਼ਬਦ ਸਾਡਾ ਪੀਰ ਹੈ, ਸ਼ਬਦ ਸਾਡਾ ਗੁਰੂ ਹੈ, ਗਿਆਨ ਸਾਡਾ ਗੁਰੂ ਹੈ। ਪਰ ਧੰਨ ਗੁਰੂ ਨਾਨਕ ਦੇਵ ਜੀ ਕੁੰਭੇ ਪੱਤਾ ਜਲ ਰਹੇ ਜਲ ਬਿਨ ਕੁੰਭ, ਗਿਆਨ ਕਬਦ ਦਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ। ਕਹਿੰਦੇ ਗੁਰੂ ਬਿਨਾ ਗਤਨੀ ਤੇ ਸ਼ਾਹ ਬਿਨਾ ਮਨੁੱਖ ਨੂੰ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਹਰ ਇੱਕ ਵਿੱਦਿਆ ਸਿੱਖਣ ਲਈ ਕੋਈ ਨਾ ਕੋਈ ਗੁਰੂ ਧਾਰਨਾ ਪੈਂਦਾ ਹੈ। ਗੁਰੂ ਧਾਰਨ ਕਰਨ ਲਈ ਕੋਈ ਉਮਰ ਨਹੀਂ ਮਾਇਨੇ ਰੱਖਦੀ ਹੈ। ਖਾਸ ਕਰ ਸਿੱਖ ਮਤ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਵਿੱਚ ਤਾਂ ਉਮਰਾਂ ਦਾ ਕੋਈ ਨਾਪ ਹੀ ਨਹੀਂ ਹੈਗਾ ਜਗਿਆ ਕੋ ਸਤਨਾਮ। ਇੱਕ ਪਾਸੇ 12 ਸਾਲ ਦਾ ਬਾਲਕ ਮੱਝਾਂ ਚਾਰਦਾ ਹੋਇਆ ਧੰਨ ਗੁਰੂ ਨਾਨਕ ਦੇਵ ਜੀ ਨਾਲ ਬਚਨ ਬਿਲਾਸ ਕਰਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਦੀਆਂ ਗੱਲਾਂ ਸੁਣ ਕੇ ਬੜੇ ਖੁਸ਼ ਹੁੰਦੇ ਹਨ ਤੇ ਉਹਨੂੰ ਦਰਜਾ ਦੇਦੇ ਹਨ ਬਾਬਾ ਬੁੱਢਾ ਜੀ ਦਾ ਗਜ ਗਿਆ ਕੋ ਸਤਨਾਮ। ਤੇ ਉਹੀ ਬਾਬਾ ਬੁੱਢਾ ਜੀ ਫਿਰ 125 ਸਾਲ ਦੀ ਅਵਸਥਾ ਭੋਗ ਕੇ ਜਾਂਦੇ ਹਨ ਗਜ ਗਿਆ, ਤੇ 6 ਬੁਰਿਆਈਆਂ ਦਾ ਤਿਲਕ ਆਪਣੇ ਹੱਥੀ ਕਰਕੇ ਜਾਂਦੇ ਹਨ। ਤੇ ਇੱਕ ਪਾਸੇ 7 ਤੇ 9 ਸਾਲ ਦੇ ਸਾਹਿਬਜ਼ਾਦੇ ਸਾਡੇ ਸਿੱਖਾਂ ਦੀਆਂ ਨੀਹਾਂ ਤਕੜੀਆਂ ਕਰਕੇ ਜਾਂਦੇ ਹਨ ਗਜ ਗਿਆ ਕੋ ਸਤਨਾਮ। ਤੇ ਇੱਕ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ 4 ਸਾਲ ਦਾ ਬੇਟਾ ਨਾਲ ਸ਼ਹੀਦੀ ਪ੍ਰਾਪਤ ਕਰਦਾ ਹੈ ਗਜ ਗਿਆ ਕੋ ਸਤਨਾਮ। ਤੇ ਨਦਰ ਕੀ ਹੁੰਦੀ ਹੈ ਨਾ, ਨਦਰ ਉਹ ਹੁੰਦੀ ਹੈ ਜਦੋਂ ਜ਼ਮੀਰ ਮੰਨੂ ਮਾਤਾਵਾਂ ਦੇ ਗਲ ਦੇ ਵਿੱਚ ਬੱਚਿਆਂ ਦੇ ਟੁਕੜੇ ਕਰ ਕਰ ਪਾ ਰਹੇ ਅਸੀਂ ਨਾ, ਤਾਂ ਮਾਤਾ ਦੀਆਂ ਛਾਤੀ ਤੋਂ ਲੈ ਕੇ ਪੈਰਾਂ ਤੱਕ ਖੂਨ ਨੁੱਚੜ ਰਿਹਾ ਸੀ ਤੇ ਫਿਰ ਵੀ ਪਤਾ ਕੀ ਕਹਿੰਦੀਆਂ ਸਨ ਮਾਤਾ, 4 ਪਹਿਰ ਬੜੇ ਸੁੱਖਾਂ ਨਾਲ ਬਤੀਤ ਹੋਇਆ ਏ ਤੇ 4 ਪਹਿਰ ਰਹਿਣ ਆਈ ਹੈ, ਉਹ ਵੀ ਆਪਣੇ ਭਾਣੇ ਦੇ ਵਿੱਚ ਬਤੀਤ ਕਰਵਾਉਣਾ ਗਾ ਚੁੱਕਿਆ ਕੋ ਸਤਨਾਮ। ਇਹ ਨਦਰ ਹੁੰਦੀ ਹੈ ਧੰਨ ਗੁਰੂ ਨਾਨਕ ਦੇਵ ਜੀ ਦੇ ਘਰ, ਕਿਉਂਕਿ ਸਿੱਖੀ ਖੰਡਿਓਂ ਤਿੱਖੀ ਹੈ। ਭੇਕ ਹਰ ਕੋਈ ਬਣਾ ਸਕਦਾ ਏ, ਚੋਲਾ ਹਰ ਕੋਈ ਪਾ ਸਕਦਾ, ਕਕਾਰ ਹਰ ਕੋਈ ਪਾ ਸਕਦਾ ਏ,
ਪਰ ਸਹਿਬੇ ਪਾਤਸ਼ਾਹ ਦੀ ਬਖਸ਼ਿਸ਼, ਸਹਿਬੇ ਪਾਤਸ਼ਾਹ ਦੀ ਰਹਿਮਤ, ਸਹਿਬੇ ਪਾਤਸ਼ਾਹ ਦੀ ਨਦਰ, ਕਹਿਣੀ ਕਥਨੀ ਕਰਨੀ, ਉਸ ਅਕਾਲ ਪੁਰਖ ਦੀ ਕਿਰਪਾ ਸਦਕਾ ਹੀ ਹੋ ਸਕਦੀ ਹੈ। ਗਜਰੀਆ ਹੋ ਸਕਣਾ ਜਦੋਂ ਭਾਈ ਮਤੀ ਦਾਸ, ਭਾਈ ਸਤੀ ਦਾਸ ਨੂੰ ਵਾਰੇ ਨਾਲ ਚੀਰਿਆ ਜਾ ਰਿਹਾ ਹੈ। ਸਰੀਰ ਦੋ ਫਾੜ ਹੋ ਗਿਆ ਸੀ, ਪਰ ਜਪਜੀ ਸਾਹਿਬ ਦਾ ਵਿੱਚੋਂ ਆਵਾਜ਼ਾਂ ਉਸੇ ਤਰ੍ਹਾਂ ਆ ਰਿਹਾ ਸੀ। ਨੇਕਾਂ ਦੇ ਵਿੱਚ ਉਬਾਲੇ, ਚਰਖੜੀਆਂ ਦੇ ਉੱਪਰ ਚਾੜੇ, ਇਹ ਨਦਰ ਤੋਂ ਬਿਨਾਂ ਨਹੀਂ ਤਾਂ ਹੋਰ ਕੀ ਹੈ, ਇਹ ਕੌਤਕ ਨਹੀਂ ਤਾਂ ਹੋਰ ਕੀ ਹੈ, ਇਹ ਕਰਾਮਾਤ ਨਹੀਂ ਤਾਂ ਹੋਰ ਕੀ ਹੈ। ਗੱਜ ਗਿਆ ਅੱਜ ਕੱਲ੍ਹ ਤੇ ਜ਼ਿਆਦਾ ਪੜ੍ਹੇ ਲਿਖੇ ਕਹਿੰਦੇ ਵੀ ਕਰਾਮਾਤ ਨਹੀਂ ਹੈ ਗੁਰੂ ਘਰ ਦੇ ਵਿੱਚ। ਗੁਰੂ ਘਰ ਦੇ ਵਿੱਚ ਕਿਉਂ ਨਹੀਂ ਕਰਾਮਾਤ ਹੈ? ਪੂਰੀ ਹੋਈ ਕਰਾਮਾਤ ਆਪ ਸਿਰਜਣ ਹਾਰੇ ਧਾਰੇ। ਭਾਈ ਮਨੀ ਸਿੰਘ ਜੀ ਨੂੰ ਜਦੋਂ ਜਲਾਦ ਨੇ ਬਿਠਾਇਆ, ਬੰਦ ਮੰਦ ਕੱਟਣ ਦਾ ਹੁਕਮ ਹੋਇਆ ਸੀ ਤੇ ਜਲਾਦ ਇੱਥੇ ਕੱਟਣ ਲੱਗ ਗਿਆ। ਭਾਈ ਮਨੀ ਸਿੰਘ ਕਹਿੰਦੇ ਜਲਾਦਾ ਆਪਦਾ ਹੁਕਮ ਦੇਖ, ਤੈਨੂੰ ਹੁਕਮ ਕੀ ਆਇਆ ਹੈ? ਤੈਨੂੰ ਬੰਦ ਮੰਦ ਕੱਟਣ ਦਾ ਹੁਕਮ ਆਇਆ, ਨਾ ਕਿ ਪੂਰੀ ਉਂਗਲ ਕੱਟਣ ਦਾ। ਤੇ ਜਲਾਦ ਵੀ ਠੰਬਰ ਗਿਆ ਸੀ ਇੱਕ ਵਾਰੀ ਗੱਜ ਗਿਆ ਉਸ ਨਾਲ। ਇਹ ਕਰਾਮਾਤ ਨਹੀਂ ਤਾਂ ਹੋਰ ਕੀ ਹੈ, ਇਹ ਕੌਤਕ ਨਹੀਂ ਤਾਂ ਹੋਰ ਕੀ ਹੈ? ਗੁਰੂ ਦੇ ਉੱਪਰ ਸ਼ੰਕਾ ਕਰਨਾ ਸਿੱਖ ਦਾ ਧੰਮ ਨਹੀਂ। ਗੁਰੂ ਰੂਪ ਗੁਰੂ ਸਵਾਰੀ ਸਾਹਿਬ, ਗੁਰੂ ਤਾਂ ਸ਼ੰਕਾ ਨਿਵਰਤ ਕਰਦਾ ਹੈ। ਗੱਜ ਗਿਆ ਉਹ ਸਤਨਾਮ। ਸਾਡੇ ਤਾਂ ਉਹਨੇ ਭਰਮ ਦੇ ਗੜ ਤੋੜਨੇ ਸੀ ਤੇ ਭਰਮਾਂ ਦੇ ਵਿੱਚ ਅਸੀਂ ਪੈ ਗਏ। ਜਿੰਨਾ ਚਿਰ ਗੁਰੂ ਦਾ ਸਿੱਖ ਬਾਣੀ ਨਾਲ ਨਹੀਂ ਜੁੜਦਾ, ਜਿੰਨਾ ਚਿਰ ਗੁਰਦੁਆਰੇ ਨਾਲ ਨਹੀਂ ਜੁੜਦਾ, ਇਤਿਹਾਸਕ ਸਥਾਨਾਂ ਨਾਲ ਨਹੀਂ ਜੁੜਦਾ, ਇਤਿਹਾਸ ਨਾਲ ਨਹੀਂ ਜੁੜਦਾ, ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਸਾਨੂੰ ਹੋਰ ਵੀ ਸਰੋਤ ਬੜੇ ਬਖਸ਼ੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਦਸਮ ਦੀ ਬਾਣੀ ਹੈ ਸਾਡੇ ਕੋਲ, ਸਾਡੇ ਕੋਲ ਭਾਈ ਗੁਰਦਾਸ ਜੀ ਦੀ ਬਾਣੀ ਹੈ, ਸਾਡੇ ਕੋਲ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਨੇ, ਸਾਡੇ ਕੋਲ ਐਸੇ ਹੋਰ ਸਰੋਤ ਨੇ ਜੀ ਤੋਂ ਪੜ੍ਹ ਕੇ ਸਿੱਖ ਨੇ ਗਿਆਨ ਲੈਣਾ ਹੈ। ਬੇਸ਼ੱਕ ਮੰਨਣਾ ਗੁਰੂ ਗ੍ਰੰਥ ਸਾਹਿਬ ਨੂੰ ਗੱਜ ਗਿਆ ਹੋ ਸਕਣਾ। ਭਾਈ ਗੁਰਦਾਸ ਜੀ ਦੀ ਬਾਣੀ ਨੂੰ ਚਾਬੀ ਕਿਉਂ ਕਿਹਾ ਗਿਆ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਕਿਉਂਕਿ ਉੱਥੋਂ ਰਾਹ ਖੁੱਲਦਾ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਮਝਣ ਦਾ। ਗੱਜ ਗਿਆ ਹੋ ਸਕਣਾ। ਗੁਰੂ ਰੂਪ ਗੁਰੂ ਸਵਾਰੀ ਸਾਹਿਬ ਸਿੰਘ ਜੀ ਕਿਸੇ ਦੇ ਕੱਪੜੇ ਵੇਖ ਕੇ, ਕਿਸੇ ਦੀ ਦਸਤਾਰ ਵੇਖ ਕੇ ਗਿਆਨੀ ਨਹੀਂ ਕਿਹਾ ਜਾਂਦਾ। ਗੱਜ ਗਿਆ ਹੋ ਸਕਣਾ। ਅਧਿਆਤਮਿਕ ਵਿੱਦਿਆ ਪ੍ਰਾਪਤ ਕਰਨ ਲਈ ਸਾਲਾਂ ਦੀ ਮਿਹਨਤ ਲੱਗ ਜਾਂਦੀ ਹੈ। ਇੰਨੇ ਸਰੋਤ ਪੜ੍ਹਨੇ ਪੈਂਦੇ ਨੇ। ਹੁਣ ਜੇ ਤਾਂ ਇੱਕ ਭਾਸ਼ਾ ਹੋਵੇ ਫਿਰ ਤਾਂ ਮਨੁੱਖ ਨੂੰ ਸਮਝ ਆ ਜਾਂਦਾ। ਹੁਣ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਂ 15 ਭਾਸ਼ਾਵਾਂ ਨੇ, ਅਤੇ 15 ਭਾਸ਼ਾਵਾਂ ਦੀ ਫਿਰ ਲਿਪੀ ਵੀ ਆਉਣੀ ਚਾਹੀਦੀ ਹੈ, ਫਿਰ ਉਹਦੇ ਵਿਆਕਰਨ ਵੀ ਆਉਣਾ ਚਾਹੀਦਾ ਹੈ, ਫਿਰ ਉਹਦਾ ਵੱਡਾ ਵਿਸ਼ਰਾਮ, ਛੋਟਾ ਵਿਸ਼ਰਾਮ, ਉਹਦਾ ਸਾਰਾ ਵਿਆਕਰਨ ਸਮਝਣਾ ਹੈ, ਫਿਰ ਕਿਤੇ ਜਾ ਕੇ ਸਹਿਬੇ ਪਾਤਸ਼ਾਹ ਦਾ ਕੋਈ ਪ੍ਰਚਾਰਕ ਬਣਦਾ ਹੈ। ਗੱਜ ਗਿਆ ਹੋ ਸਕਣਾ। ਇਹ 2-4 ਸਾਲ ਦੀ ਖੇਡ ਨਹੀਂ ਗੁਰੂ ਗੁਰੂ ਸਵਾਰੀ ਸਾਹਿਬ ਸਿੰਘ ਜੀ, ਤਾਂ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਸਾਜਿਆ, ਤੇ ਸਿੱਖ ਦਾ ਅੱਖਰੀ ਅਰਥ ਕੀ ਹੈ? ਸਟੂਡੈਂਟ, ਸਿੱਖਣਾ, ਵਿਦਿਆਰਥੀ, ਜਿਹੜਾ ਕਿ ਕਦੇ ਵੀ ਸੰਪੂਰਨ ਨਹੀਂ ਹੁੰਦਾ। ਮਨੁੱਖ ਉਦੋਂ ਪੂਰਾ ਹੁੰਦਾ ਹੈ ਜਦੋਂ ਚਿਖਾ ਦੇ ਵਿੱਚ ਹੋਵੇਗਾ। ਗੱਜ ਗਿਆ ਹੋ ਸਕਣਾ। ਨਹੀਂ ਸਾਰੀ ਉਮਰ ਅਧੂਰਾ ਹੀ ਹੁੰਦਾ ਹੈ। ਔਰ ਗੁਰੂ ਸਵਾਰੀ ਸਾਹਿਬ ਸਿੰਘ ਜੀ ਪਾਤਸ਼ਾਹ ਕੀ ਕਹਿੰਦੇ? ਜਿਨ ਕੋ ਨਦਰ ਕਰਮ ਤਿਨਕਾਰ, ਕਹਿੰਦੇ ਉਹਨਾਂ ਮਨੁੱਖਾਂ ਦੀ ਮਿਹਨਤ ਕਰਤ, ਉਹ ਮਨੁੱਖ ਇਹ ਉੱਪਰ ਦੱਸੀ ਟਕਸਾਲ ਤਿਆਰ ਕਰਕੇ ਸ਼ਬਦ ਦੀ ਘਾੜਤ ਘੜਦੇ ਹਨ। ਇਹ ਕਿਰਤ ਉਹਨਾਂ ਮਨੁੱਖਾਂ ਦੀ ਹੈ ਜਿਨ੍ਹਾਂ ਉੱਤੇ ਮਿਹਰ ਦੀ ਨਦਰ ਹੁੰਦੀ ਹੈ। ਫਿਰ ਕੀ ਕਹਿੰਦੇ? ਜਦੋਂ ਨਦਰ ਹੋ ਜਾਵੇ ਫਿਰ ਕੀ ਹੁੰਦਾ ਹੈ? ਨਾਨਕ ਨਦਰੀ ਨਦਰ ਨਿਹਾਲ। ਗੱਜ ਕੇ ਉਸ ਨਾਮ ਨਿਹਾਲ ਦਾ ਭਾਵ ਗੁਰੂ ਤੁਹਾਡੇ ਤੇ ਪ੍ਰਸੰਨ ਹੋ ਜਾਂਦਾ ਹੈ, ਗੁਰੂ ਤੁਹਾਡੇ ਤੇ ਖੁਸ਼ ਹੋ ਜਾਂਦਾ ਹੈ। ਜਿਨ੍ਹਾਂ ਉੱਤੇ ਬਖਸ਼ਿਸ਼ ਹੁੰਦੀ ਹੈ ਉਹ ਮਨੁੱਖ ਅਕਾਲ ਪੁਰਖ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਨਿਹਾਲ ਹੋ ਜਾਂਦੇ ਹਨ। ਗੱਜ ਗਿਆ ਕੋ ਸਤਨਾਮ। ਤੇ ਸਹਿਬੇ ਪਾਤਸ਼ਾਹ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ, ਦੀਨ ਦੁਨੀਆ ਦੇ ਮਾਲਕ, ਇਹ ਬਾਣੀ ਸਾਡਾ ਸਾਰ ਭਾਵ ਹੈ, ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦਾ ਮੁਖੜਾ ਹੈ।
ਤੁਸੀਂ ਅਭਿਆਸ ਕਰੋ ਰੋਜ਼ਾਨਾ ਆਪਾਂ ਇੱਥੋਂ ਇਹੀ ਸ਼ਰਮਨ ਕਰਦੇ ਹਾਂ ਜਪਜੀ ਸਾਹਿਬ ਦਾ ਜੋ ਤੁਸੀਂ ਪਾਠ ਕਰੋਗੇ ਦੋ ਪੌੜੀਆਂ ਚਾਰ ਪੌੜੀਆਂ ਪੰਜ ਪੌੜੀਆਂ ਦਸ ਪੌੜੀਆਂ ਅਭਿਆਸ ਦੇ ਨਾਲ ਨਾਲ ਹੀ ਫਿਰ ਤੁਹਾਨੂੰ ਰਸ ਆਵੇਗਾ ਗੱਜ ਕੇ ਆਪੋ ਸਭ ਸੁਣਾ ਜਿਵੇਂ ਕੱਲ੍ਹ ਮਾਤਾ ਆਨੰਦ ਕੌਰ ਜੀ ਦਾ ਆਪਾਂ ਵਿਚਾਰ ਸ਼ਰਮਨ ਕੀਤਾ ਸੀ ਨਾ ਮਾਤਾ ਆਨੰਦ ਕੌਰ ਜੀ ਅਨੇਕਾਂ ਪਾਠ ਜਪਜੀ ਸਾਹਿਬ ਦੇ ਵਿਚਾਰ ਵਿਚਾਰ ਕੇ ਕਰਦੇ ਸਨ ਅਤੇ ਦੋ ਸਪੁੱਤਰ ਪੈਦਾ ਹੋਏ ਇੱਕ ਮਹਾਂਪੁਰਸ਼ ਬਾਬਾ ਹਜ਼ਾਰਾ ਸਿੰਘ ਦੀ ਅਤੇ ਇੱਕ ਮਹਾਂਪੁਰਸ਼ ਗਿਆਨੀ ਗੁਰਬਚਨ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਗੱਜ ਕੇ ਆਖੋ ਸਤਨਾਮ ਦੋਨੇ ਉੱਚ ਦਰਜੇ ਦੇ ਮਹਾਨ ਵਿਦਵਾਨ ਗਿਆਨੀ ਮਹਾਨ ਸੰਪੂਰਨ ਪੁਰਸ਼ ਅਤੇ ਮਹਾਨ ਸੰਪੂਰਨ ਪ੍ਰਚਾਰਕ ਗੱਜ ਕੇ ਆਖੋ ਸਤਨਾਮ ਇੱਕ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਹੋਏ ਜਿਨ੍ਹਾਂ ਨੇ 24 ਸਾਲ ਸੇਵਾ ਕੀਤੀ ਅਤੇ ਇੱਕ ਦਮਦਮੀ ਟਕਸਾਲ ਦੇ ਮੁਖੀ ਹੋਏ ਜਿਹੜੇ ਬਾਬਾ ਦੀਪ ਸਿੰਘ ਜੀ ਦੀ ਗੁਰਗੱਦੀ 'ਤੇ ਬੈਠੇ ਗੱਜ ਕੇ ਆਖੋ ਸਤਨਾਮ ਇਹ ਕਾਲ ਕਮਾਈ ਕੀ ਦੀ ਹੈ ਮਾਤਾ ਦੀ ਅਤੇ ਮਾਤਾ ਨੂੰ ਕਿਰਪਾ ਕਿੱਥੋਂ ਹੋਈ ਜਪਜੀ ਸਾਹਿਬ ਤੋਂ ਗੱਜ ਕੇ ਆਖੋ ਸਤਨਾਮ ਜਪਜੀ ਸਾਹਿਬ ਦਾ ਕਈ ਲੋਕ ਨਾ ਫਲ ਪੁੱਛਦੇ ਹੁੰਦੇ ਨੇ ਫਲ ਗੁਰੂ ਰੂਪ ਗੁਰਸਵਾਰੀ ਸਾਹਿਬ ਸਿੰਘ ਜੀ ਸਾਡੀ ਬਿਰਤੀ ਐਸੀ ਹੋ ਗਈ ਅਸੀਂ ਬਾਣੀ ਦਾ ਪੜ੍ਹਦੇ ਬਾਅਦ ਵਿੱਚ ਫਲ ਪਹਿਲਾਂ ਪੁੱਛਦੇ ਹਾਂ ਗੱਜ ਕੇ ਆਖੋ ਸਤਨਾਮ ਫਲ ਦੇਖੋ ਕੀ ਹੈ ਜਿਹੜਾ ਮਨੁੱਖ ਜਪਜੀ ਸਾਹਿਬ ਪੜ੍ਹੇਗਾ ਦੀਨ ਦੁਨੀਆ ਦੀ ਅਪਾਰ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਕਿਰਪਾ ਨਾਲ ਸੁਧਾਈ ਕਰਕੇ ਹਿਰਦੇ ਦੇ ਵਿੱਚ ਵਿਚਾਰ ਵਿਚਾਰ ਕੇ ਰਸ ਲੈ ਕੇ ਕਹਿੰਦੇ ਉਹਦੀ ਹਰ ਇੱਕ ਮਨੋਭਾਵਨਾਵਾਂ ਹਰ ਇੱਕ ਮਨੋਭਾਵਨਾਵਾਂ ਅਤੇ ਜਿਹੜੀ ਉਹਦੀ ਬੁੱਧੀ ਹੈ ਨਾ ਉਹ ਵਿਵੇਕ ਦੇ ਵਿੱਚ ਆ ਜਾਵੇਗੀ ਗੱਜ ਕੇ ਆਖੋ ਸਤਨਾਮ ਜਿਵੇਂ ਦੇਖਦੇ ਹਾਂ ਨਾ ਅੱਜ ਰਿਸ਼ਤੇ ਕਿੰਨੇ ਕਲੰਕਿਤ ਹੋ ਰਹੇ ਨੇ ਉਹ ਕਾਰਨ ਕੀ ਹੈ ਮਨਾਂ ਦੇ ਵਿੱਚ ਸਹਿਜ ਨਹੀਂ ਹੈ ਮਨਾਂ ਦੇ ਵਿੱਚ ਸੰਵੇਦਨਾ ਨਹੀਂ ਹੈ ਮਨਾਂ ਦੇ ਵਿੱਚ ਨਿਮਰਤਾ ਨਹੀਂ ਹੈ ਹਰ ਇੱਕ ਗੱਲ 'ਤੇ ਮਨੁੱਖ ਹਾਮੇ ਦੇ ਵਿੱਚ ਵਸ ਭਰਿਆ ਹੋਇਆ ਪਿਤਾ ਪੁੱਤਰ ਨੂੰ ਮਾਰ ਰਿਹਾ ਹੈ ਪੁੱਤਰ ਪਿਤਾ ਨੂੰ ਮਾਰ ਰਿਹਾ ਹੈ ਔਰ ਇਸੇ ਤਰ੍ਹਾਂ ਗੁਰੂ ਗੁਰਸਵਾਰੀ ਸਾਹਿਬ ਸਿੰਘ ਜੀ ਜੀ ਦੇ ਘਰ ਦੇ ਵਿੱਚ ਭਜਨ ਦਾ ਪ੍ਰਕਾਸ਼ ਹੋਵੇਗਾ ਉਸੇ ਘਰ ਦੇ ਵਿੱਚ ਦੁੱਖਾਂ ਅਤੇ ਕਲੇਸ਼ਾਂ ਦਾ ਨਾਸ਼ ਹੋਵੇਗਾ ਗੱਜ ਕੇ ਆਖੋ ਸਤਨਾਮ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਸਾਹਿਬ ਰੋਹੇਲ ਖੰਡ ਇੱਕ ਸ਼ਹਿਰ ਦਾ ਨਾਮ ਹੈ ਉੱਥੇ ਨਿਲਾਮੀ ਹੁੰਦੀ ਸੀ ਮਨੁੱਖਾਂ ਦੀ ਗਰੀਬ ਮਨੁੱਖਾਂ ਨੂੰ ਫੜ ਕੇ ਲਿਆ ਜਾਂਦਾ ਸੀ ਫਿਰ ਉਹਨਾਂ ਨੂੰ ਵੇਚਿਆ ਜਾਂਦਾ ਸੀ ਗੱਜ ਕੇ ਆਖੋ ਸਤਨਾਮ ਬਹੁਤ ਵੱਡੀ ਮੰਡੀ ਸੀ ਨਾਮੀ ਗ੍ਰਾਮੀ ਮੰਡੀ ਸੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਵੇਲੇ ਨਾਮ ਸੀ ਉਸ ਮੰਡੀ ਦਾ ਹੁਣ ਉੱਥੋਂ ਦੇ ਜਿਹੜੇ ਹੁਕਮਰਾਨ ਸਨ ਪਠਾਨ ਦੂਸਰੇ ਇਲਾਕਿਆਂ ਦੇ ਵਿੱਚੋਂ ਗਰੀਬ ਲੋਕਾਂ ਨੂੰ ਫੜ ਲਿਆਉਂਦੇ ਸਨ ਜਾਂ ਕੁਝ ਪੈਸੇ ਦੇ ਕੇ ਲੈ ਆਉਂਦੇ ਸਨ ਤੇ ਜਾਂ ਧੱਕੇ ਨਾਲ ਵੀ ਲੈ ਆਉਂਦੇ ਸਨ ਇਹ ਹਾਲਾਤ ਸੁਣ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦਿਲ ਭਰ ਆਇਆ ਗੱਜ ਕੇ ਆਖੋ ਸਤਨਾਮ ਕਿਉਂਕਿ ਸਹਿਬੇ ਪਾਤਸ਼ਾਹ ਬੜੀ ਰੂਹਾਨੀ ਰੂਹ ਵਾਲੇ ਸਨ ਬੜੀ ਸੰਵੇਦਨਾ ਭਰੇ ਸਨ ਇਸੇ ਲਈ ਚਾਰੀ ਦਾਸੀ ਕੀਤੀਆਂ ਸਨ ਧੰਨ ਗੁਰੂ ਨਾਨਕ ਦੇਵ ਸਾਹਿਬ ਕਿਉਂਕਿ ਕੱਲ ਤਾਰਨ ਗੁਰੂ ਨਾਨਕ ਆਏ ਉਹ ਕਲਯੁਗ ਦੇ ਵਿੱਚ ਤਾਰਨ ਲਈ ਆਏ ਸਨ ਹੁਣ ਕੀ ਹੋਇਆ ਮਹਾਰਾਜ ਨੇ ਭਾਈ ਮਰਦਾਨੇ ਜੀ ਨੂੰ ਇੱਕ ਨਗਰ ਵਿੱਚ ਆਰਾਮ ਕਰਨ ਦਾ ਹੁਕਮ ਦਿੱਤਾ ਵੀ ਤੁਸੀਂ ਇੱਥੇ ਬੈਠੋ ਮੈਂ ਆਉਣਾ ਆਪ ਗੁਰੂ ਸਾਹਿਬ ਉਹ ਰਹੇਲਿਆਂ ਦੀ ਮੰਡੀ ਦੇ ਵਿੱਚ ਨਾ ਉੱਧਰ ਨੂੰ ਆਪ ਹੀ ਇਕੱਲੇ ਤੁਰ ਪਏ ਗੱਜ ਕੇ ਆਖੋ ਸਤਨਾਮ ਜਦੋਂ ਇਕੱਲੇ ਤੁਰੇ ਹਜ਼ੂਰ ਧੰਨ ਗੁਰੂ ਨਾਨਕ ਦੇਵ ਸਾਹਿਬ ਥੋੜ੍ਹੀ ਦੂਰ ਗਏ ਤਾਂ ਉੱਥੋਂ ਦੇ ਪਠਾਨ ਨੇ ਧੰਨ ਗੁਰੂ ਨਾਨਕ ਦੇਵ ਸਾਹਿਬ ਨੂੰ ਪਕੜ ਲਿਆ ਜਦੋਂ ਪਕੜਿਆ ਅਗਲੇ ਦਿਨ ਕਹਿੰਦੇ ਧੰਨ ਗੁਰੂ ਨਾਨਕ ਦੇਵ ਸਾਹਿਬ ਨੂੰ ਗੁਲਾਮਾਂ ਦੀ ਮੰਡੀ ਦੇ ਵਿੱਚ ਲੈ ਗਏ ਹੁਣ ਜਦੋਂ ਗੁਲਾਮਾਂ ਦੀ ਮੰਡੀ ਵਿੱਚ ਲੈ ਗਏ ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਨੂੰ ਦੋ ਘੋੜਿਆਂ ਦੇ ਬਦਲੇ ਇੱਕ ਪੀਰ ਨੇ ਖਰੀਦ ਲਿਆ ਗੱਜ ਕੇ ਆਖੋ ਸਤਨਾਮ ਪੀਰ ਜਿਹੜੇ ਮੌਲਾ ਦੀ ਉਸਤਤ ਕਰਦੇ ਨੇ ਜਿਹੜੇ ਜੰਤਰ ਮੰਤਰ ਕਰਦੇ ਨੇ ਉਹ ਪੀਰ ਥੋੜ੍ਹਾ ਅਕਾਲ ਪੁਰਖ ਦੇ ਨਾਲ ਵੀ ਜੁੜਿਆ ਹੋਇਆ ਸੀ ਗੱਜ ਕੇ ਆਖੋ ਸਤਨਾਮ ਹੁਣ ਦੋ ਘੋੜਿਆਂ ਬਦਲੇ ਵਿਕ ਗਏ ਇਸ ਇਲਾਕੇ ਦੇ ਕਹਿੰਦੇ ਨਾਮਵਰ ਪੀਰਨੀ ਨਾਮ ਸੀ ਉਸ ਪੀਰ ਦਾ ਬੜਾ ਉਹਨੇ ਖਰੀਦ ਲਿਆ ਕਹਿੰਦੇ ਅਗਲੇ ਦਿਨ ਸਵੇਰ ਸਾਰ ਪੀਰ ਉੱਠਦੇ ਆ
ਕੀ ਦੇਖਦਾ ਹੈ ਕਹਿੰਦੇ ਧੰਨ ਗੁਰੂ ਨਾਨਕ ਦੇਵ ਸਾਹਿਬ ਸਮਾਧੀ ਲਈ ਬੈਠੇ ਹਨ ਗੱਜ ਗਿਆ ਕੋ ਸਤਨਾਮ ਜਿਸ ਪੀਰ ਨੇ ਗੁਰੂ ਜੀ ਨੂੰ ਮੁੱਲ ਖਰੀਦਿਆ ਸੀ ਉਹ ਪੀਰ ਬੜਾ ਚਿਰ ਖਲੋਤਾ ਦੇਖ ਰਿਹਾ ਸੀ ਵੀ ਬੜੀ ਰੂਹਾਨੀਅਤ ਭਰੀ ਰੂਹ ਹੈ ਅਕਾਲ ਪੁਰਖ ਦੀ ਉਸਤ ਵਿੱਚ ਖੁਦਾ ਦੀ ਉਸਤ ਵਿੱਚ ਟਿੱਕੀ ਹੋਈ ਹੈ ਤੇ ਉਹ ਨਾ ਪੀਰ ਜਦੋਂ ਦਰਸ਼ਨ ਕੀਤੇ ਸਾਧਨਾ ਦੇ ਵਿੱਚ ਬੈਠੇ ਹੋਏ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਤਾਂ ਉਹਦੇ ਉੱਪਰ ਬਹੁਤ ਪ੍ਰਭਾਵ ਪਿਆ ਗੱਜ ਗਿਆ ਕੋ ਸਤਨਾਮ ਕਦੇ ਨਾ ਆਪਾਂ ਕਿਸੇ ਸਿੱਖ ਦੇ ਦਰਸ਼ਨ ਕਰ ਲਈਏ ਨਾ ਜਿਹੜਾ ਬਾਣੀ ਪੜ੍ਹਦਾ ਹੈ ਰੂਹ ਖੁਸ਼ ਹੋ ਜਾਂਦੀ ਹੈ ਅਤੇ ਉਹ ਤਾਂ ਫਿਰ ਵੀ ਆਪ ਨਾਰਾਇਣ ਸਨ ਅਤੇ ਕਿਹੋ ਜਿਹੀ ਉਸ ਸਮੇਂ ਦ੍ਰਿਸ਼ਟੀ ਹੋਵੇਗੀ ਪੀਰ ਦੀ ਗੱਜ ਗਿਆ ਕੋ ਸਤਨਾਮ ਜਿਹੜਾ ਉਹਦਾ ਪੱਥਰ ਹਿਰਦਾ ਸੀ ਨਾ ਉਹਦਾ ਪੱਥਰ ਹਿਰਦਾ ਸਾਹਿਬੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਸਾਹਿਬ ਦੀ ਸਾਧਨਾ ਦੇਖ ਕੇ ਪਿਘਲ ਗਿਆ ਗੱਜ ਗਿਆ ਕੋ ਸਤਨਾਮ ਧੰਨ ਗੁਰੂ ਨਾਨਕ ਦੇਵ ਸਾਹਿਬ ਨੇਤਰ ਖੁੱਲ੍ਹੇ ਹਜ਼ੂਰ ਨੇ ਸਤਨਾਮ ਸਤ ਕਰਤਾਰ ਸਤਨਾਮ ਸਤ ਕਰਤਾਰ ਦਾ ਜਾਪ ਕਰਦੇ ਸਨ ਔਰ ਗੁਰੂ ਸਵਾਰੀ ਸਾਧ ਸਿੰਘ ਜੀ ਪੀਰ ਨੇ ਸ਼ਰਧਾ ਨਾਲ ਪੁੱਛਿਆ ਕਹਿੰਦੇ ਐ ਨੇਕ ਇਨਸਾਨ ਤੁਸੀਂ ਕੌਣ ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਮੈਂ ਖੁਦਾ ਦਾ ਬੰਦਾ ਹਾਂ ਗੱਜ ਗਿਆ ਕੋ ਸਤਨਾਮ ਕਹਿੰਦੇ ਮੈਂ ਖੁਦਾ ਦਾ ਬੰਦਾ ਹਜ਼ੂਰ ਨੇ ਉਸੇ ਸ਼ਾਂਤੀ ਨਾਲ ਉੱਤਰ ਦਿੱਤਾ ਤੁਸੀਂ ਇਸ ਪਾਸੇ ਕਿਉਂ ਆਏ ਪੀਰ ਨੇ ਕਿਹਾ ਕਿ ਤੁਹਾਨੂੰ ਪਤਾ ਨਹੀਂ ਵੀ ਇੱਥੇ ਬਗਾਨੇ ਲੋਕਾਂ ਨੂੰ ਫੜ ਕੇ ਗਰੀਬ ਲੋਕਾਂ ਨੂੰ ਫੜ ਕੇ ਵੇਚਿਆ ਜਾਂਦਾ ਸੀ ਤੇ ਤੁਸੀਂ ਤਾਂ ਬੜੀ ਰੂਹਾਨੀਅਤ ਭਰੀ ਰੂਹ ਹੋ ਤੁਸੀਂ ਇਹ ਇਲਾਕੇ ਦੇ ਵਿੱਚ ਕਿਉਂ ਆ ਗਏ ਤਾਂ ਧੰਨ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਬੁਰੇ ਕੰਮਾਂ ਨੂੰ ਹਟਾਉਣ ਵਾਸਤੇ ਅਸੀਂ ਇੱਧਰ ਆਏ ਹਾਂ ਗੱਜ ਗਿਆ ਕੋ ਸਤਨਾਮ ਤੁਹਾਨੂੰ ਭਰੋਸਾ ਹੈ ਪੀਰ ਕਹਿੰਦੇ ਵੀ ਮਾੜੇ ਕੰਮਾਂ ਤੋਂ ਹਟ ਜਾਣ ਸਵਾਲ ਫਿਰ ਕਰਦਾ ਹੈ ਕਹਿੰਦਾ ਤੁਹਾਨੂੰ ਭਰੋਸਾ ਹੈ ਵੀ ਇਹ ਮਾੜੇ ਕੰਮਾਂ ਤੋਂ ਹਟ ਜਾਣਗੇ ਤਾਂ ਸਤਿਗੁਰ ਪਾਤਸ਼ਾਹ ਨੇ ਬਹੁਤ ਦ੍ਰਿੜਤਾ ਨਾਲ ਬੜੇ ਭਰੋਸੇ ਨਾਲ ਕਿਹਾ ਕਹਿੰਦੇ ਹਾਂ ਸਾਨੂੰ ਭਰੋਸਾ ਹੈ ਵੀ ਇਹ ਹਟ ਜਾਣਗੇ ਗੱਜ ਗਿਆ ਕੋ ਸਤਨਾਮ ਇਨਸਾਨ ਨੇਕੀ ਕਰਨ ਵਾਲੇ ਅਤੇ ਸਿਮਰਨ ਭਜਨ ਲਈ ਪੈਦਾ ਹੋਇਆ ਹੈ ਕਹਿੰਦੇ ਜਿਹੜੇ ਬਦੀ ਦਾ ਕੰਮ ਹੈ ਨਾ ਤਾਂ ਸ਼ੈਤਾਨ ਦਾ ਕੰਮ ਹੈ ਇਨਸਾਨ ਦਾ ਕੰਮ ਨਹੀਂ ਹੈ ਫਿਰ ਪਾਤਸ਼ਾਹ ਕਹਿੰਦੇ ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉਂ ਸਫਾਕਾ ਗੁਰ ਕੀ ਬਚਨੀ ਹਾਟ ਵਿਕਾਨਾ ਜਿਤ ਲਾਇਆ ਜਿਤ ਲਾਗਾ ਸ਼੍ਰੀ ਗੁਰੂ ਨਾਨਕ ਪ੍ਰਕਾਸ਼ ਸੰਸਾਰ ਇਹ ਸ਼ਬਦ ਇੱਕ ਸਿੱਖ ਤਰਖਾਣ ਦੇ ਬਾਲਕ ਪ੍ਰਥਾਏ ਉਚਾਰਨ ਕੀਤਾ ਸੀ ਧੰਨ ਗੁਰੂ ਨਾਨਕ ਦੇਵ ਸਾਹਿਬ ਨੇ ਫਿਰ ਉਸ ਪੀਰ ਨੇ ਕਿਹਾ ਕਹਿੰਦੇ ਕਿਤੇ ਆਪ ਨਾਨਕ ਜੀ ਤਾਂ ਨਹੀਂ ਕਿਉਂਕਿ ਸਾਹਿਬੇ ਪਾਤਸ਼ਾਹ ਦਾ ਉਸ ਸਮੇਂ ਨਾਮ ਬਹੁਤ ਹੋ ਗਿਆ ਸੀ ਗੱਜ ਗਿਆ ਕੋ ਸਤਨਾਮ ਤਾਂ ਸਤਿਗੁਰਾਂ ਨੇ ਕਿਹਾ ਹਾਂਜੀ ਤੇ ਗੁਰੂ ਸਵਾਰੀ ਸਾਧ ਸਿੰਘ ਜੀ ਕਹਿੰਦੇ ਮੇਰਾ ਨਾਮ ਹੀ ਨਾਨਕ ਹੈ ਉਸ ਵੇਲੇ ਤੱਕ ਗੁਰਦੇਵ ਦੇ ਨਾਮ ਤੋਂ ਕਹਿੰਦੇ ਬਹੁਤ ਲੋਕ ਜਾਣੂ ਹੋ ਗਏ ਸਨ ਕੁਝ ਦੇਰ ਸੋਚਣ ਪਿੱਛੋਂ ਗੁਰਦੇਵ ਨੇ ਚਰਨ ਪਕੜ ਕੇ ਕਿਹਾ ਉਸ ਪੀਰ ਨੇ ਆਪ ਖੁਦਾ ਤੱਕ ਪਹੁੰਚੇ ਹੋਏ ਹੋ ਕੋਈ ਰਸਤਾ ਦੱਸੋ ਕੋਈ ਰਸਤਾ ਦੇਵੋ ਕਹਿੰਦੇ ਜਿਵੇਂ ਸਾਡੇ ਗੁਨਾਹ ਬਖਸ਼ੇ ਜਾਣ ਬੰਦਾ ਬੰਦੇ ਨੂੰ ਗੁਲਾਮ ਬਣਾ ਕੇ ਰੱਖੇ ਇਹ ਖੁਦਾ ਦਾ ਨਿਰਾਦਰ ਹੈ ਬੰਦਾ ਬੰਦੇ ਨੂੰ ਵੇਚੇ ਇਹ ਉਸ ਅਕਾਲ ਪੁਰਖ ਦੀ ਭਾਣੇ ਤੋਂ ਉਲਟ ਹੈ ਇਹ ਨਿਰਾਦਰ ਹੈ ਸਾਹਿਬੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਗੁਲਾਮ ਆਜ਼ਾਦ ਕਰਾ ਦਿੱਤੇ ਅੱਗੇ ਵਾਸਤੇ ਸਾਰਿਆਂ ਨੂੰ ਕਿਹਾ ਵੀ ਬੁਰੇ ਕਰਮ ਤਿਆਗ ਦਿਓ ਹੁਣ ਉਹਨਾਂ ਦੇ ਸਾਰਿਆਂ ਦੇ ਉੱਪਰ ਕਿਹਦੀ ਨਜ਼ਰ ਹੋਈ ਧੰਨ ਗੁਰੂ ਨਾਨਕ ਦੇਵ ਸਾਹਿਬ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਵਿਹਾਰ ਖੜੀ ਹੈ ਸ਼ਬਦ ਸੱਚੀ ਟਕਸਾਲ ਖੜੀ ਹੈ ਸ਼ਬਦ ਸੱਚੇ ਜਿਨ ਕੋ ਨਦਰ ਕਰਮ ਤਿਨਕਾਰ ਜਿਨ ਕਾ ਨਦਰ ਕਰਮ ਤਿਨ ਕਾ ਘੜੀਐ ਸ਼ਬਦ ਸੱਚੀ ਟਕਸਾਲ ਘੜੀਐ ਸੱਚੀ ਟਕਸਾਲ ਘੜੀਐ
ਸ਼ਬਦ ਸੱਚੇ ਟਕਸਾਲ ਧੜੀਏ ਸ਼ਬਦ ਸੱਚੀ ਟਕਸਾਲ ਹਰ ਜੁਗ ਜੁਗ ਭਗਤ ਪਾਇਆ ਪੈਜ ਰੱਖਦਾ ਰਾਮ ਰਾਜ ਹਰ ਮਾਰਿਆ ਪ੍ਰਹਿਲਾਦ ਕਰਾਇਆ ਨਾਰਿਓ ਨਿੰਦ ਪਿੱਠ ਦੇ ਨਾਮ ਦੇਓ ਮੁਖ ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛੁਡਾਇਆ ਜਨ ਨਾਨਕ ਐਸਾ ਹਰ ਸੇਵਿਆ ਸਲੋਕ ਮਹਲਾ ਪਹਿਲਾ ਦੁੱਖ ਦਾ ਰੁਸਕ ਰੋਗ ਪਿਆ ਜਸ ਤਮ ਨਾ ਹੋਈ ਤੂੰ ਕਰਤਾ ਕਰਣਾ ਮੈਂ ਨਹੀਂ ਜਾਂ ਹੌਂਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤਿਰੰਤ ਨਾ ਜਾਈ ਲਿਖਿਆ ਰਹਾਉ ਜਾਤ ਮੈਂ ਜੋਤ ਜੋਤ ਮੈਂ ਜਗਾ ਅਕਲ ਕਲਾ ਭਰਪੂਰ ਰਹਿਆ ਤੂੰ ਸੱਚਾ ਸਾਹਿਬ ਸਵਾਲਿਓ ਜਿਨ ਕੀਤੀ ਸੁਪਾਰ ਪਿਆ ਕਹੋ ਨਾਨਕ ਕਰਤੇ ਕੀਆਂ ਬਾਤਾਂ ਜੋ ਕਿਛ ਕਰਨਾ ਸੋ ਕਰ ਰਹੇ ਸੋਦਰ ਰਾਗ ਆਸਾ ਮਹਲਾ ਪਹਿਲਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰ ਕਿਹਾ ਜਿਤ ਬਹਿ ਸਰਬ ਸਮਾਲ ਵਜ ਤੇਰੇ ਨਾਂ ਦੇ ਅਨੇਕ ਸੰਖਾ ਕਿਤ ਤੇਰੇ ਵਾਹਨਾ ਹਰ ਤੇਰੇ ਰਾਗ ਕਰੀ ਸਮ ਕਹੀਐ ਕਿਤ ਤੇਰੇ ਰਾਵਣ ਹਾਰ ਗਮ ਤੁਨ ਪਵਣ ਪਾਣੀ ਹੈ ਸੰਤਰ ਗਾਵੇ ਰਾਜ ਧਰਮ ਦੁਆਰ ਗਮ ਤੁਨ ਚਿਤ ਗੁਪਤ ਲਿਖ ਜਾਣ ਲਿਖ ਲਿਖ ਤਾਰਨ ਗਮ ਤੁਨ ਈਸ਼ਵਰ ਬ੍ਰਹਮਾ ਦੇ ਸੁਣ ਤੇਰੇ ਸਦਾ ਸਵਾਰ ਗਉਣ ਤੋਂ ਇੰਦਰ ਇੰਦਰ ਆਸਨ ਬੈਠੇ ਦੇਵਤਿਆਂ ਦਰ ਨਾਲ ਗਵਤੁਨ ਸਿੱਧ ਸਮਾਧੀ ਅੰਦਰ ਗਵਤੁਨ ਸਾਧ ਵਿਚਾਰ ਗਵਤੁਨ ਜਤੀ ਸਦੇ ਸੰਤੋਖੀ ਹਾਂ ਗਵਤੁਨ ਵੀਰ ਗਰਾਰ ਗਵਤੁਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੀਤਾ ਲਿਆਉਣ ਤੋਂ ਮੋਹਣੀਆਂ ਮਨ ਮੋਹ ਸੁਰਗ ਮੱਛ ਪਿਆ ਗਵਤੁਨ ਰਤਨ ਉਪਾਏ ਤੇਰੇ ਸਠ ਤੀਰਥ ਗਵਤੁਨ ਜੋਤ ਮਹਾਬਲ ਸੂਰਾ ਗਵਤੁਨ ਖਾਣੀ ਚਾਰ ਗਵਤੁਨ ਅੰਡ ਮੰਡਲ ਬ੍ਰਹਿਮੰਡਾ ਕਰ ਕਰ ਰੱਖ ਤੇਰੇ ਥਾਰ ਗਾਵਣ ਜੋਤ ਪਾਵਣ ਰਤ ਤੇਰੇ ਭਗਤ ਰਸਾਲ ਹੋਰ ਕਿਤੇ ਤੁਹਾਨੂੰ ਗਾਵ ਸਿਮ ਜਿਤਨ ਆਵ ਨਾਨਕ ਆਵੇ ਚਾਰੇ ਸੋਈ ਸੋਈ ਸਦਾ ਸੱਚ ਸਾਏ ਸਾਚਾ ਸਾਚੀ ਨਾਈ ਹੈ ਪੀ ਹੋਸੇ ਜਾਈ ਨ ਜਸੀ ਰਚਨਾ ਜਿਨ ਰੰਗੀ ਰੰਗੀ ਪਾਤੀ ਕਰ ਕਰ ਜਿਨ ਸੀ ਮਾਇਆ ਜਿਨੋ ਪਾਈ ਕਰ ਕਰ ਦੇਖੇ ਕੀਤਾ ਆਪਣਾ ਜਮ ਦੀ ਵਡਿਆਈ ਜੋਤ ਪਾਵਾ ਲੋਈ ਕਰਸੇ ਫਿਰ ਹੁਕਮ ਨ ਕਰਨਾ ਜਾਏ ਸੋ ਪਤਸ਼ਾਹ ਸਾ ਪਤ ਸਾਹੇ ਨਾਨਕ ਰਹਿਣ ਰਜਾਈ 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 ਸਤਿ ਸ੍ਰੀ ਅਕਾਲ ਗੁਰਵਰ ਕਾ ਤੇਰੀ ਮਹਿਮਾ ਪਾਰ ਨਦਰ ਨਦਰ ਨਿਹਾਲ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ